फ्रेंड, राम राम जी, जय माता दी, सत श्री अकाल। रोजाना रूटीन चैनल फ्रेंड थोड़ा स्वागत है जी, स्वागत है। होर सुनाओ जी, की हाल चाल? सब ठीक ठाक है, वधिया है। तुसी दसो, असी तो वधिया है गया फ्रेंड, तुसी सुनाओ। होर सुनाओ जी, किस तरह तुहाडे मौसम फ्रेंड? साढ़े तो बारिश भी आई है, गर्मी फिर हो गई है, फिर बरसात आने वाली हो गई है। तो मैं क्या, चलो वीडियो तो बनाइए, अपने फ्रेंड वगैरह ना साझी करिए वीडियो। हाँ जी, मैं एक वीडियो लेके आ गया फ्रेंड। आप जिस तरह की चार्जर, फोन चार्जर करते हैं तो फ्रेंड बार बार असी लगाने हैं, तो जिस तरह की फोन के बिचों कटते नीड होंगी है जी, वो अपनी क्रैक हो जाती है फ्रेंड, तो सानू बड़ी मुश्किल होंगी है। बार बार चार्जर सानू बदलना पैंदा फ्रेंड, नवा लेना पैंदा वे। तो मैं क्या, चलो थोड़े वास्ते लैके आवा, एक प्रोडक्ट हैगा मेरे को, मैं क्या तुसी भी यूज़ करना जिस तरह की मैं लैके आई हाँ। मैं क्या, मैं अपने फ्रेंड वगैरह नाल भी यूज़ करा कि होर फ्रेंड आप जिमें कि हैडफोन वगैरह भी यूज़ करते हैं, तो हैडफोन जिस तरह कि आप फोन के बीच लगाने, तो जो लगाने या निकालते हैं वो जी पिन होंगी है, तो उतों तार तो ही क्रैक हो जाता फ्रेंड, तो बड़ी मुश्किल होंगी है। रोज़ रोज़ सानू हैडफोन भी नवा लेना पैंदा, तो इधर चार्जर भी नवा लेना पैंदा, बड़ी प्रॉब्लम होंगी। किसी टाइम तो आप चार्जर करना होंगे तो नहीं होंगे है। तो मैं क्या, चलो अज अपने फ्रेंड वगैरह नाल शेयर करिए जो कुछ मैं लेके आई हाँ। यह देखो फ्रेंड, मैं लेके जिस तरह की ये चार्जर हैगा, मैं पहले तो दिखा दा, जिस तरह इतों आप चार्जर कटते हैं ना, यह देखो फोन के बीच लाए, फोन के बीच लाए असं इतों चार्जर में कटते हैं, तो इतों ही टुट जाती हैगी साड़ी तार, जो तार टुट जाती है तो फ्रेंड वेस्ट हो जाता, चार्जर ही वेस्ट हो जाता है। सानू रोज़ रोज़ नवा चार्जर लेना पैंदा, तो बड़ी प्रॉब्लम होंदी है। इस तरह ही हैडफोन का भी इस तरह होंगे, जो आप फोन के बीच इस तरह लगा दें, तो जो आप ज्यादा लगाना होंगे वह भी इतों ही क्रैक हो जाता, या कटते हैं तो भी क्रैक हो जाती है। तो जो क्रैक हो जाती है फ्रेंड, फिर सानू आवाज़ वगैरह नहीं आती, जो आप हैडफोन लगाने या सुनने वो खराब हो जाता है। मैं क्या, चलो थोड़े वास्ते भी लैके जावा, तुहानू भी मैं लैके आई हाँ, जो कुछ मैं थोड़े नाल भी शेयर करा। यह देखो एक प्रोडक्ट हैगा फ्रेंड, मैं यूज़ करिया, वैसे मैं क्या, चलो थानू भी दसा। यह देखो फ्रेंड, बाकी तो मैं यूज़ कर लिया, तो थोड़ा जहा है से केवल प्रोडक्ट हैगा फ्रेंड, केवल प्रोडक्ट यदा नाम है, तुम भी जरूर लैके आयो फ्रेंड। अपने बाजार के वे को फोन वाले को जाके उन्होंने कहना केवल प्रोडक्ट का सू पैकेट दे दो, ये फोन साढ़े चार्जर बहुत सपोर्ट करेगा फ्रेंड, तो हैडफोन में भी फ्रेंड बहुत सपोर्ट करेगा कि ये टुटनगे नहीं, ना तो साडा हैडफोन टुटेगा, हैडफोन पर जिस हैडफोन की नीड होंगी वह भी नहीं टुटेगी, तो चार्जर की नीड भी नहीं टुटेगी फ्रेंड। ये सपोर्टर है, एक किस्म का सपोर्ट मिलती रहेगी उन्होंने। मैं क्या, चलो थोड़े नाल भी साझी करा, मैनू तो बहुत वधिया लगी है फ्रेंड ये चीज़। मेरा भी थोड़े के दिन बाद चार्जर करैक जहा खराब हो जाता से, मैं क्या चलो मैं अपने फ्रेंड वगैरह ने भी दसूँ, मैं नवी न्यू प्रोडक्ट लैके आई से, मैं क्या चलो थानू भी दसा, तो आप भी यूज़ करा। ये चार पीस है गया फ्रेंड, दो तो मैंने यूज़ करे हैं, तो दो हैडफोन वास्ते है, फोर पीस है गया फ्रेंड। यह देखो फ्रेंड, जिस तरह की मेरा चार्जर है, एक तो असी इस तरह लगा लेना है, ये ना खुल जाता है इस तरह, ये देखो ये फ्रेंड इस तरह खोल खोल के ना, तो इस तरह फिर आप फिट कर लें तार के अगे, इधर दूसरे पासे हो गया, जो आप क्लिप लगाना होंगे इतों भी साडे फ्रेंड क्रैक हो जाती है तार है। देखो एक असी इधर लगाया हैगा, ये भी सपोर्ट मिलती है, फिर जो असी कटना हैगा फोन के बीचों फ्रेंड, फिर असी इनू फड़ के ही कटेंगे फ्रेंड, फिर क्रैक नहीं होएगा, यदि सपोर्ट रहेगी ना तो वह क्रैक हो जाए, जो सपोर्ट नहीं होंगी सी बहुत जल्दी क्रैक होंदा सी। मैं क्या, चलो अपने फ्रेंड वगैरह नाल भी दसा, उन्होंने भी वह भी यूज़ करन, ये चीज़ नू बहुत वधिया चीज़ हैगी फ्रेंड। देखो दोनों पासे चार्जर नू सपोर्ट मिल गई, इस तरह ही दोनों पासे अपने हैडफोन भी सपोर्ट मिल जानी है फ्रेंड। मैं जो हैडफोन नहीं लगाए, फोर पीस का यह सैट होंगे, तो तुम भी जरूर यूज़ करो तो लगायो, जिस भी इस तरह खराब हो जाते हैं तो मैं जरूर मैं मैसेज करना, कमेंट करना कि खराब होते हैं हैडफोन या फिर चार्जर कि खराब हो जाता जल्दी जल्दी,
ਕਿਉਂਕਿ ਆਪਾਂ ਨੂੰ ਦਿਨ 'ਚ ਕਿੰਨੀ ਵਾਰ ਚਾਰਜਰ ਫੋਨ ਕਰਨਾ ਪੈਂਦਾ, ਖਾਸ ਤੌਰ ਯੂਟਿਊਬਰ ਨੂੰ ਤਾਂ ਬਹੁਤ ਜ਼ਿਆਦਾ ਯੂਜ ਕਰਨਾ ਪੈਂਦਾ ਕਿਉਂਕਿ ਥੋੜ੍ਹੀ ਦੇਰ ਬਾਅਦ ਹੀ ਚਾਰਜਰ ਖਤਮ ਹੋ ਜਾਂਦਾ। ਮੈਂ ਕਿਹਾ ਚਲੋ ਆਪਣੇ ਫਰੈਂਡ ਵਗੈਰਾ ਨੂੰ ਦੱਸਾਂ। ਇਹ 4 ਪੀਸ ਸੀਗੇ ਫਰੈਂਡ, ਜਿਹਦੇ 'ਚੋਂ ਮੈਂ ਤੁਹਾਨੂੰ ਦੱਸਿਆ ਨਾ ਕਿ ਇਹ 2 ਪੀਸ ਤਾਂ ਮੈਂ ਲਗਾ ਲਏ ਨੇ। ਆਹ ਦੇਖੋ, ਇੱਕ ਇਹ ਸਾਈਡ 'ਤੇ ਲਗਾ ਲਿਆ ਅਤੇ ਇੱਕ ਇਹ ਸਾਈਡ 'ਤੇ। ਇਹ ਮੇਰਾ ਚਾਰਜਰ ਹੈ ਫਰੈਂਡ, ਇੱਦਾਂ ਅਸੀਂ ਲਗਾ ਲਈ ਅਤੇ ਸਪੋਰਟ ਮਿਲੇਗੀ ਤਾਂ ਟੁੱਟਣ ਗਏ ਨਹੀਂ। 2 ਪੀਸ ਅਸੀਂ ਲਗਾਵਾਂਗੇ, 2 ਪੀਸ ਹੋਰ ਹੈਗੇ ਆ, 2 ਪੀਸ ਅਸੀਂ ਲਗਾਵਾਂਗੇ ਉਦੋਂ ਹੈੱਡਫੋਨ ਨੂੰ। ਇਹ ਸੈੱਟ ਮਿਲਦਾ ਫਰੈਂਡ ਇਸ ਤਰ੍ਹਾਂ, ਪੈਕਟ ਬਣਿਆ ਹੋਇਆ, ਅਤੇ ਤੁਸੀਂ ਵੀ ਜ਼ਰੂਰ ਖਰੀਦਣਾ। ਕੋਈ ਇੰਨਾ ਖਾਸ ਕੋਸਟਲੀ ਵੀ ਨਹੀਂ ਹੈਗਾ, ਕੇਬਲ ਪ੍ਰੋਡਕਟ ਹੈ ਇਹਦਾ ਨਾਮ ਹੈਗਾ, ਕੇਬਲ ਪ੍ਰੋਡਕਟ। ਕੀ ਨਾਮ ਹੈ ਫਰੈਂਡ ਇਹਦਾ, ਜ਼ਰੂਰ ਯਾਦ ਰੱਖਣਾ ਹੈ। ਦੇਖੋ ਉੱਪਰ ਵੀ ਬਣੇ ਹੋਏ ਆ, ਇਸ ਤਰ੍ਹਾਂ ਆਪਾਂ ਲਗਾਉਣੀ ਹੈ। ਲਗਾਉਣ 'ਤੇ ਤਾਂ ਮੈਂ ਤੁਹਾਨੂੰ ਤਰੀਕਾ ਦੱਸਦਾ, ਕੋਈ ਖਾਸ ਮੁਸ਼ਕਲ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਲਗਾਉਣੀ ਹੈ ਅਤੇ ਇਸ ਤਰ੍ਹਾਂ ਯੂਜ਼ ਕਰਨੀ ਹੈ। ਬਸ ਆਪਣੇ ਜਿਹੜੇ ਚਾਰਜਰ ਹੈਗੇ ਉਹਨਾਂ ਨੂੰ ਸਪੋਰਟ ਮਿਲੇਗੀ ਅਤੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਕੱਢ ਜਾਣਗੇ। ਆਪਣੇ ਚਾਰਜਰ ਨਹੀਂ ਕਰੈਕ ਹੋਣਗੇ, ਨੀਡਸ ਜਿਹੜੀਆਂ ਹੁੰਦੀਆਂ ਆਪਣੀਆਂ ਉਹ ਕਰੈਕ ਨਹੀਂ ਹੋਣਗੀਆਂ। ਮੈਂ ਕਿਹਾ ਚਲੋ ਆਪਣੇ ਫਰੈਂਡ ਵਗੈਰਾ ਨੂੰ ਜ਼ਰੂਰ ਸ਼ੇਅਰ ਕਰਾਂ, ਇਹ ਚੀਜ਼ ਬਹੁਤ ਵਧੀਆ ਹੈਗੀ। ਮੈਂ ਤਾਂ ਇੰਨੀ ਮੁਸ਼ਕਲ ਹੋ ਜਾਂਦੀ ਹੈ ਨਾ ਫਰੈਂਡ, ਜਦੋਂ ਤਾਰ ਕਰੈਕ ਹੋ ਜਾਂਦੀ ਹੈ ਉਹਦਾ ਦੀ ਨੀਡ, ਚਾਰਜਰ ਦੀ, ਹੈੱਡਫੋਨ ਦੀ ਵੀ ਬੜੀ ਮੁਸ਼ਕਲ ਹੁੰਦੀ ਹੈ ਜਦੋਂ ਨੀਡ ਕਰੈਕ ਹੋ ਜਾਂਦੀ। ਫਿਰ ਕਹਿੰਦਾ ਹੁਣ ਇਹ ਕਿੱਥੇ ਜਾਈਏ ਫਟਾਫਟ, ਸਾਡਾ ਫੋਨ ਚਾਰਜਰ ਨਹੀਂ ਹੋ ਰਿਹਾ, ਸਾਨੂੰ ਹੈੱਡਫੋਨ ਜ਼ਰੂਰ ਚਾਹੀਦਾ ਹੈਗਾ। ਤਾਂ ਕਰਕੇ ਮੈਂ ਕਿਹਾ ਚਲੋ ਆਪਣੀ ਫਰੈਂਡ ਵਗੈਰਾ, ਤੁਸੀਂ ਤਾਂ ਸਾਡੀ ਯੂਟਿਊਬ ਫੈਮਿਲੀ ਹੋ, ਆਪਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਸਭ ਫਰੈਂਡ ਵਗੈਰਾ ਨੂੰ। ਹੁਣ ਤਾਂ ਫੋਨ ਤਾਂ ਹਰ ਕਿਸੇ ਕੋਲ ਹੈਗਾ ਅਤੇ ਹਰ ਕਿਸੇ ਨੂੰ ਚਾਰਜਰ ਵੀ ਚਾਹੀਦਾ ਹੈਗਾ, ਤਾਂ ਕਰਕੇ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਸੀ। ਤੁਸੀਂ ਜ਼ਰੂਰ ਯੂਜ਼ ਕਰਨਾ ਅਤੇ ਜ਼ਰੂਰ ਲੈ ਕੇ ਆਉਣਾ ਇਹ ਚੀਜ਼। ਕੋਈ ਫਰੈਂਡ ਮੈਂ ਤੁਹਾਨੂੰ ਨਾਮ ਦੱਸਦਾ, ਕੇਬਲ ਪ੍ਰੋਟੈਕਟ, ਇਹਦਾ ਕੀ ਨਾਮ ਹੈ ਫਰੈਂਡ, ਕੇਬਲ ਪ੍ਰੋਟੈਕਟ। 4 ਪੀਸ ਦਾ ਇਹ ਸੈੱਟ ਹੁੰਦਾ ਫਰੈਂਡ, 2 ਪੀਸ ਤਾਂ ਲੱਗਦੇ ਆ ਚਾਰਜਰ ਨੂੰ ਅਤੇ 2 ਪੀਸ ਲੱਗਦੇ ਆ ਹੈੱਡਫੋਨ ਨੂੰ। ਇਹ ਦੇਖੋ ਫਰੈਂਡ, ਇਹ ਮੈਂ ਚਾਰਜਰ ਨੂੰ ਤਾਂ ਲਗਾ ਲਏ ਆ ਫਰੈਂਡ, 2 ਪੀਸ ਲਗਾ ਲਿਆ। ਦੇਖੋ ਕਿੰਨੀ ਵਧੀਆ ਸਪੋਰਟ ਮਿਲ ਗਈ ਆ। ਹੁਣ ਆਪਾਂ ਜਦੋਂ ਵੀ ਕੱਢਦੇ ਹਾਂ ਅਤੇ ਇਹਦੇ ਨਾਲ, ਜਦੋਂ ਹੁਣ ਆਪਾਂ ਨੇ ਇੱਧਰ ਇਹ ਸਾਈਡ ਫੋਨ 'ਚ ਲਗਾਉਣੀ ਹੈ, ਫਿਰ ਵੀ ਸਾਡਾ ਹੱਥ ਇਹਦੇ 'ਤੇ ਹੀ ਜਾਏਗਾ। ਜਦੋਂ ਆਪਾਂ ਫਰੈਂਡ ਖਿੱਚਦੇ ਹਾਂ ਨਾ ਇੱਕਦਮ ਫੋਨ 'ਚੋਂ ਕੱਢਦੇ ਹਾਂ, ਫਿਰ ਨੀਡਸ ਜਿਹੜੀ ਹੁੰਦੀਆਂ ਨੇ ਉਹ ਕਰੈਕ ਹੋ ਜਾਂਦੀਆਂ। ਕਰੈਕ ਹੋਈਆਂ ਨਹੀਂ ਤਾਂ ਫਰੈਂਡ ਖਰਾਬ ਹੋ ਜਾਂਦਾ, ਚਾਰਜਰ ਹੀ ਵੇਸਟ ਹੋ ਜਾਏਗਾ। ਦੋਨੋਂ ਸਾਈਡਾਂ ਦਾ ਇਹੀ ਹਾਲ ਹੁੰਦਾ। ਅਤੇ ਮੈਂ ਕਿਹਾ ਚਲੋ ਤੁਹਾਨੂੰ ਦੱਸਾਂ, ਦੇਖੋ ਕਿੰਨਾ ਵਧੀਆ ਵੀ ਲੱਗ ਰਿਹਾ ਅਤੇ ਸਪੋਰਟ ਵੀ ਮਿਲ ਗਈ ਹੈ। ਨਿਊ ਚੀਜ਼ ਮੈਂ ਲੈ ਕੇ ਆਈ ਸੀ, ਮੈਂ ਕਿਹਾ ਚਲੋ ਮੈਂ ਆਪਣੇ ਫਰੈਂਡ ਵਗੈਰਾ ਨਾਲ ਸ਼ੇਅਰ ਕਰਾਂ, ਦੱਸਾਂ ਉਹਨਾਂ ਨੂੰ ਵੀ ਅਤੇ ਉਹ ਵੀ ਲੈ ਕੇ ਆਉਣ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਮੇਰੇ ਫਰੈਂਡ ਦੇ, ਦੱਸੋ ਜੀ ਮੌਸਮ ਕਿਵੇਂ ਹੈ ਤੁਹਾਡੇ। ਸਾਡੇ ਤਾਂ ਬਹੁਤ ਫਿਰ ਗਰਮੀ ਹੋ ਗਈ, ਬਰਸਾਤ ਵੀ ਹੋਈ ਹੈ ਦੁਪਹਿਰ ਨੂੰ ਕਾਫੀ ਸਾਰੀ, ਉਸ ਤੋਂ ਬਾਅਦ ਹੁਣ ਫਿਰ ਬਹੁਤ ਗਰਮੀ ਹੋ ਗਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਵੀਡੀਓ ਤਾਂ ਬਣਾ ਲਈ। ਆਪਣੇ ਕਿੰਨੇ ਦਿਨ ਹੋ ਗਏ ਨੇ ਅਸੀਂ ਕਿਚਨ ਵਗੈਰਾ ਦੀ ਲੈ ਕੇ ਆ ਰਹੇ ਸੀ ਵੀਡੀਓ ਵਗੈਰਾ ਜਾਂ ਮੇਲੇ ਵਗੈਰਾ ਦੀ। ਮੈਂ ਕਿਹਾ ਚਲੋ ਅੱਜ ਮੈਂ ਇਹ ਵੀਡੀਓ ਆਪਣੇ ਫਰੈਂਡ ਵਗੈਰਾ ਨਾਲ ਸ਼ੇਅਰ ਕਰਦੀ ਹਾਂ। ਹਾਂਜੀ, ਤੁਸੀਂ ਵੀ ਜ਼ਰੂਰ ਸ਼ੇਅਰ ਕਰਨਾ ਆਪਣੇ ਨੀਅਰ ਐਂਡ ਡੀਅਰ ਨਾਲ, ਸਭ ਨਾਲ ਸ਼ੇਅਰ ਕਰਨਾ, ਕਿਉਂਕਿ ਕਈਆਂ ਦੇ ਪ੍ਰੋਬਲਮ, ਕਈਆਂ ਦੀ ਕਿ ਸਭ ਦੀ ਤਕਰੀਬਨ ਹੀ ਪ੍ਰੋਬਲਮ ਹੈਗੀ ਹੈ। ਜਿਸ ਤਰ੍ਹਾਂ ਕਿ ਮੇਰੀ ਪ੍ਰੋਬਲਮ ਹੈ, ਉਸ ਤਰ੍ਹਾਂ ਤੁਹਾਡੀ ਵੀ ਇਹੀ ਪ੍ਰੋਬਲਮ ਹੋਣੀ, ਸਭ ਦੀ ਪ੍ਰੋਬਲਮ ਹੁੰਦੀ ਹੈ ਕਿ ਸਾਡਾ ਚਾਰਜਰ ਵੇਸਟ ਹੋ ਗਿਆ, ਚਾਰਜਰ ਖਰਾਬ ਹੋ ਗਿਆ। ਜ਼ਿਆਦਾ ਤਾਂ ਫਰੈਂਡ ਆਪਾਂ ਨਵਾਂ ਵੀ ਲੈ ਲੈਂਦੇ ਹਾਂ, ਪਰ ਜਿਸ ਇੱਕਦਮ ਖਰਾਬ ਹੋ ਜਾਂਦਾ ਫਿਰ ਪ੍ਰੋਬਲਮ ਆਉਂਦੀ। ਹੁਣ ਅਸੀਂ ਚਾਰਜਰ ਕਿਵੇਂ ਕਰੀਏ, ਕਿਉਂਕਿ ਮੇਰਾ, ਮੈਂ ਤਾਂ ਦਿਨ 'ਚ 3-4 ਵਾਰੀ ਮੈਂ ਫੋਨ ਚਾਰਜਰ ਕਰਦੀ ਹਾਂ ਅਤੇ ਉਹ ਖਰਾਬ ਹੋਇਆ। ਹੈੱਡਫੋਨ ਦੀ ਵੀ ਆਪਾਂ ਨੂੰ ਬਹੁਤ ਲੋੜ ਹੁੰਦੀ ਹੈ ਫਰੈਂਡ। ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਸਾਨੂੰ ਕਿਸੇ ਦੀ ਆਵਾਜ਼ ਸੁਣਾਈ ਨਾ ਦੇਵੇ, ਜਾਂ ਸਾਡੀ ਆਵਾਜ਼ ਆਪਾਂ ਜਿਵੇਂ ਕਿ ਫੋਨ ਦੇਖ ਰਹੇ ਹਾਂ ਕਿਸੇ ਨੂੰ ਸੁਣਾਈ ਨਾ ਦੇਵੇ, ਡਿਸਟਰਬਿੰਗ ਨਾ ਹੋਵੇ, ਆਪਾਂ ਹੈੱਡਫੋਨ ਵੀ ਯੂਜ਼ ਕਰਦੇ ਹਾਂ ਫਰੈਂਡ। ਮੈਂ ਵੀ ਇਸ ਕਰਕੇ ਕੋਈ, ਮੈਨੂੰ ਬੜੀ ਪ੍ਰੋਬਲਮ, ਮੇਰਾ ਹੈੱਡਫੋਨ ਵੀ ਫਰੈਂਡ ਬਹੁਤ ਜਲਦੀ ਖਰਾਬ ਹੁੰਦਾ ਹੈਗਾ। ਮੈਂ ਕਿਹਾ ਚਲੋ ਇਹ ਲੈ ਕੇ ਆਵਾਂ, ਤੁਸੀਂ ਵੀ ਜ਼ਰੂਰ ਯੂਜ਼ ਕਰਨਾ। ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਰਹੀ ਹਾਂ, ਇਹ ਮੈਂ ਲੈ ਕੇ ਆਈ ਹਾਂ ਜਿਹੜੀ, ਤੁਸੀਂ ਵੀ ਜ਼ਰੂਰ ਯੂਜ਼ ਕਰਨਾ ਫਰੈਂਡ। ਇਹਦਾ ਨਾਮ ਹੈ ਕੇਬਲ ਪ੍ਰੋਡਕਟ ਫਰੈਂਡ, ਇਸ ਦਾ ਕੀ ਨਾਮ ਹੈ ਫਰੈਂਡ, ਕੇਬਲ ਪ੍ਰੋਡਕਟ ਨਾਮ ਹੈ। ਇਹ ਦੇਖੋ ਮੈਂ ਅੱਗੇ ਲਿਜਾ ਕੇ ਤੁਹਾਨੂੰ ਫਿਰ ਦਿਖਾ ਰਹੀ ਹਾਂ। ਇਹਦੇ 'ਚ 4 ਪੀਸ ਹੁੰਦੇ ਆ ਫਰੈਂਡ, 2 ਪੀਸ ਹੁੰਦੇ ਆ ਚਾਰਜਰ ਵਾਸਤੇ ਅਤੇ 2 ਪੀਸ ਹੁੰਦੇ ਆ ਹੈੱਡਫੋਨ ਵਾਸਤੇ, ਕਿਉਂਕਿ ਹੈੱਡਫੋਨ ਦੇ ਵੀ ਅਸੀਂ ਅੱਗੇ ਵੀ ਲਗਾ ਸਕਦੇ ਹਾਂ ਅਤੇ ਪਿੱਛੇ ਵੀ ਲਗਾ ਸਕਦੇ ਹਾਂ ਫਰੈਂਡ, ਇਹ ਖਰਾਬ ਨਹੀਂ ਹੁੰਦੇ ਹੈਗੇ। ਆਪਾਂ ਨੂੰ ਜ਼ਰੂਰ ਲਗਾਉਣੇ ਚਾਹੀਦੇ, 2 ਪੀਸ ਆਪਾਂ ਹੈੱਡਫੋਨ ਦੇ ਲਗਾ ਸਕਦੇ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ। ਹੋਰ ਫਰੈਂਡ, ਹੋਰ ਸੁਣਾਓ ਜੀ, ਹੋਰ ਕਿਵੇਂ ਹੈ ਮੌਸਮ, ਬਰਸਾਤ ਬਰਸੂਤ ਹੋਈ ਹੈ ਤੁਹਾਡੇ ਉੱਧਰ ਜਿੱਥੇ ਤੁਸੀਂ ਰਹਿੰਦੇ ਹੋ? ਜ਼ਰੂਰ ਮੈਨੂੰ ਮੈਸੇਜ ਕਮੈਂਟ ਕਰਨਾ ਅਤੇ ਆਪਣੇ ਨੀਅਰ ਐਂਡ ਡੀਅਰ ਨਾਲ ਸ਼ੇਅਰ ਕਰਨਾ ਫਰੈਂਡ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੋਏਗਾ ਫਰੈਂਡ। ਅੱਛਾ ਜੀ, ਰੱਬ ਰਾਖਾ ਫਰੈਂਡ, ਮਿਲਦੇ ਹਾਂ ਆਪਾਂ ਕੱਲ੍ਹ ਨਿਊ ਵੀਡੀਓ ਲੈ ਕੇ ਫਰੈਂਡ। ਓਕੇ ਜੀ।
फ्रेंड ओके जी, थैंक यू जी, बहुत बहुत शुक्रिया होएगा थोड़ा तुम मेरी वीडियो अपने नियर एंड डियर ना शेयर करेंगे। थैंक यू, ओके बाय फ्रेंड, कल फिर मिलते हैं न्यू वीडियो लेके। ओके जी, ओके।